ਇਹ ਆਲੂ ਨਿਕਲ ਗਿਆ। ਇਹ ਆਪਣੇ ਸ਼ੈਫ ਸਾਹਿਬ ਨੂੰ ਪੁੱਛਿਆ ਜਾਵੇ ਇਹ ਕੀ ਪ੍ਰੋਬਲਮ ਰਹੇਗੀ ਜਿਹਦੇ ਵਿੱਚ। ਆਲੂ ਵਾਲੇ ਪਰੌਂਠੇ ਤਾਂ ਏਡੇ ਹੁੰਦੇ ਆ, ਮੈਂ ਛੋਟੇ ਲਾ ਦੂੰ ਤੈਨੂੰ। ਅੱਗ ਮੱਚ ਵੀ ਹੁਣ ਤਾਂ ਨਾਲ ਦੀ ਨਾਲ ਲਈ ਜਾਣਗੇ। ਅੱਧਾ ਅੱਧਾ ਕਰ ਲਓ ਬਾਈ, ਗਰਮ ਗਰਮ। ਕਮਲ ਮੋਟੇ ਵਾਲੇ ਪਰੌਂਠੇ ਲਓ ਜੀ ਭਾਬੀ। ਭਈਆ ਪਰ ਬਣਦੇ ਵੀ ਸਵਾਦ ਹੈ ਪਰੌਂਠੇ ਤਾਂ ਆਲੂ ਵਾਲੇ ਉਹ ਵੀ ਹੋਣ ਥੋੜੇ ਜਿਹੇ। ਹਰਪ ਕਿੱਧਰ ਗਿਆ? ਪਾਣੀ ਲਿਆਵੇ ਬਾਈ ਯਾਰ, ਕਿਹਨੂੰ ਗਲਾਸਾਂ 'ਚ ਪਾ ਕੇ 2 ਗਲਾਸ ਉੱਤੇ ਪਿਆ ਕੇ। ਹਰਪ ਪਰੌਂਠੇ ਨਹੀਂ ਖਾਂਦਾ? ਖਾ ਜਾਂਦੇ ਠਾਰ ਕੇ ਖਾ ਲਾ। ਗਰਮ ਗਰਮ ਤਾਂ ਫਿਰ ਗਰਮ ਹੀ ਹੋਣਗੇ। ਪੱਕੇ ਨਹੀਂ ਗਰਮ ਹੈ। ਹਰਪ ਸਿੰਘ ਵੀ ਬੈਠਾ ਪਰੌਂਠੇ ਖਾਣ ਨੂੰ। ਦੇਖਾਂ ਹਰਪ ਇਹਨੂੰ ਕੀ ਹੋ ਗਿਆ ਹੈ ਬੈਠਾ? ਉਹ ਜਾਗ ਪਿਆ ਓਏ। ਇਹ ਆਲੂ ਨਿਕਲ ਗਿਆ। ਇਹ ਆਪਣੇ ਸ਼ੈਫ ਸਾਹਿਬ ਨੂੰ ਪੁੱਛਿਆ ਜਾਵੇ ਇਹ ਕੀ ਪ੍ਰੋਬਲਮ ਰਹੇਗੀ ਜਿਹਦੇ ਵਿੱਚ। ਤੁਸੀਂ ਦੱਸੋ ਤੁਹਾਨੂੰ ਬਾਰੇ। ਆ ਗਿਆ ਹਰਪ ਸਿੰਘ ਵੀ। ਦਹੀਂ ਖਾ ਲਾ ਬੱਤ। ਦਹੀਂ ਪਾ ਕੇ ਲਿਆ। ਦਹੀਂ ਤਾਂ ਵੀ ਨਹੀਂ ਖਾਂਦਾ ਬਈ। ਇੱਥੇ ਬਹਿ ਜਾ ਨਾ ਵੀਡੀਓ ਦੇ ਨਾਲ ਲਾ। ਉਹ ਖਾਣਾ ਨਾਲ ਪੇਟ ਹੀ ਖਰਾਬ ਹੋਣੀ। ਖਾ ਲਾ ਚੀਜ਼ੀ ਖਾ ਲਾ। ਬੱਬੀ ਹਾਂ ਇਹਨੂੰ ਮਾੜਾ ਪਤਲਾ ਰੱਖਣਾ। ਪਤਲਾ ਮੈਂ ਤੈਨੂੰ ਪਤਲੇ ਬਣਾ ਦਿੰਦੀ ਹਾਂ। ਪੇੜਾ ਛੋਟਾ ਕੀਤਾ ਪੇੜਾ। ਕਿਵੇਂ ਮੈਨੂੰ ਹੁਣ ਇੱਥੇ ਨਹੀਂ ਬੜਾ ਵੱਧਦਾ। ਪਾਣੀ ਲਿਆ ਦਿੰਦਾ ਮੈਂ ਕਿ 2 ਗਲਾਸਾਂ 'ਚ ਪਾ ਕੇ ਪਾਈਆ ਕਿ ਉਹਨੇ ਗਲਾਸ ਉੱਤੇ ਮਾਰੇ ਪਿਆ ਉੱਥੇ ਧੋ ਕੇ ਥੋੜੇ 'ਚ ਭਰ ਕੇ ਪਾਣੀ ਨੂੰ ਭਰ ਕੇ ਲਿਆਉਣਾ ਲਾ ਮਾਰੇ ਥੋੜੇ ਗਰਮ ਗਰਮ ਕਹਿੰਦਾ ਤੂੰ ਨਹੀਂ ਖਾਣਾ ਗਰਮ। ਦਹੀਂ ਲਿਆ ਦੇ ਜੱਤ ਪਈਏ ਡੋਂਗੇ 'ਚ। ਬਸ ਆਪਾਂ ਹੀ ਖਾਣੀ ਆ। ਉਹ ਕਿਹੜਾ ਮੁੜ ਕੇ ਜਾਗ ਲਾਉਣ ਨੂੰ ਥੋੜੀ ਕਮਲ ਦਾ ਪਰੌਂਠਾ ਪਤਲਾ ਹੈਗਾ। 2 ਬਰਕੀਆਂ ਹਰ ਨੂੰ ਦੇ ਤੋੜ ਕੇ ਇਹਦੇ 'ਚ ਥੱਕ ਜੂਗਾ। ਆ ਲੈ ਠੰਡਾ ਮਿਲ ਜਾਂਦੇ ਨਾ ਉਹਦੇ 'ਚ ਦੇ ਤੋੜ ਕੇ ਇਹਨੂੰ ਹੀ ਖਾਊਗਾ ਤੇਰਾ। ਇਹ ਮਰਜ਼ੀ ਦਾ ਮਾਲਕ ਆ। ਖਾਰ ਕੇ ਦੇ ਚੰਗਾ। ਇਹ ਖਰਚਾ ਮੈਂ ਆ ਗਿਆ ਪਰੌਂਠਾ ਰੱਖਦਾ ਬੜਾ ਜਿਹਾ। ਮਾਇਆ ਨੀਲਾ ਹਰ ਕੋਈ ਸਬਜ਼ੀ ਆ ਤੇਰੀ ਘਰ ਆਪਣੇ ਦਹੀਂ ਲੈਣੀ ਓਏ। ਦਹੀਂ ਨਹੀਂ ਭਾਈ ਇਹਦਾ ਜਮਾ ਹੀ ਨਹੀਂ ਖਾਂਦਾ ਦਹੀਂ ਤਾਂ। ਓਏ ਵਧੀਆ ਚੀਜ਼ ਆ। ਇਹ ਤੈਨੂੰ ਕਹੇਗਾ ਖਾ ਤਾਂ ਜਮੇ ਨਹੀਂ ਖਾਂਦਾ ਚੀਜ਼। ਆਹ ਲੋ ਪਰੌਂਠਾ ਪੱਕ ਗਿਆ ਠਰ ਜੂਗਾ ਦੋਨੋਂ ਰੱਖਾਂ ਹਾਲ ਚ। ਇਹਨੂੰ ਰੱਖ ਲੈਣਾ। ਹਰ ਤੇਰੀ ਦਾਲ ਗਰਮ ਕਰਾ ਹਨਾ ਕੱਢ ਕੇ ਕੋਲੇ ਬਾਹਰ। ਹੁਣ ਠੀਕ ਵਾਲਾ ਹੋ ਗਿਆ। ਮੈਂ ਤਾਂ ਜਿਹੜਾ ਵੀਰਾ ਖਾਣਾ ਨਾ ਇਹ ਕੰਮ ਆ ਜੂਗਾ। ਪਰੌਂਠੇ ਬਹੁਤ ਸਵਾਦ ਬਣੇ। ਸਵਾਦ ਬਣਿਆ। ਥੈਂਕ ਯੂ। ਤੂੰ ਵੀ ਖਾਣਾ ਓਏ ਹਰਪ ਕਿ ਤੂੰ ਦਾਲ ਨਾ ਖਾਏਗਾ? ਸਬਜ਼ੀ ਗਰਮ ਹੋਈ ਜਾਂਦੀ ਇਹਦੀ। ਭਾਈ ਖਾ ਗਿਆ ਰੋਟੀ? ਹਾਂ ਮੈਂ ਦੇ ਹੋਰ ਖਾ ਦੇ। ਖਾ ਲੈ। ਪਪਾ ਕਾ ਪਕਨ ਲੈ ਛੁਆ ਗਲਾਸ ਕਰ। ਮੈਂ ਤਾਂ ਇੱਕ ਪਰੌਂਠਾ ਮਸਾਂ ਖਾਣੀ ਹੈ। ਮੈਂ ਤਾਂ ਜਰਦਾ ਵਾ। ਤੂੰ ਨਾ ਹੱਥ ਆਏ ਕਰ। ਆ ਥਾਲ ਰੱਖ ਦੇ ਪਹਿਲਾਂ ਪਰੌਂਠਾ ਇਹਦੇ 'ਚ ਹੀ ਰੱਖ ਲਾ ਆਪਦਾ। ਦਾਲ ਹੀ ਰੱਖ ਲਈ ਗਲੀ ਇੱਥੇ ਆਪਦੀ। ਉਹ ਗਰਮ ਵਾਲਾ ਹੈ ਥਾਲ ਕਰ ਥੱਲੇ। देसी तो मिनटा चले गए थे मैंने खाना। मैंने पता नहीं है कि हुआ। तू संडे ਨੂੰ ਆਇਆ ਕਰ ਕਮਲ। ਸੈਟਰਡੇ ਨੂੰ ਆਇਆ ਕਰ ਸ਼ਾਮ ਨੂੰ। ਸ਼ਨੀਵਾਰ ਨੂੰ ਸ਼ਾਮ ਨੂੰ। आलू वाले पराठे में था। ਆਲੂ ਵਾਲੇ ਪਰੌਂਠੇ ਦਾ ਕੀ ਆ? ताई पराठा हो गया। मैंने कहीं तो पता नहीं चलता इतना। आया पापा। ਉਹ ਕੱਲ ਲੱਗੀ
ਦੇ ਛੇਤੀ ਛੇਤੀ ਖਾ ਲਾ ਫਿਰ ਮੈਂ ਖਾਣਾ ਐਂ ਦੇਖਦਾ ਬਾਈ ਵੀ ਪਹਿਲਾਂ ਇੱਥੇ 7 ਜੀ ਸੀਗੀ ਹੈ ਇੰਨੀ ਭਰਤ ਪੈ ਗਈ ਜੇ ਮੈਂ ਤਾਂ ਆਪ ਹੈਰਾਨ ਹੋਣਾ ਵੀ ਇੰਨੀ ਭਰਤ ਪੈ ਗਈ ਯਾਰ ਛੱਤ ਇੱਥੇ ਸੀ ਛੱਤਾਂ ਸੀਗੀਆਂ ਇੱਥੇ ਇੰਨੀਆਂ ਪਹਿਲਾਂ ਵਾਲੇ ਮਕਾਨ ਨੂੰ ਆਪਾਂ ਆਪਣੇ ਕਮਰੇ 'ਚ ਇੱਥੇ ਕਿ ਉਹਨਾਂ ਦੇ ਆਪਣੇ ਹਾਂ ਹਾਂ ਨਹੀਂ ਨਹੀਂ ਇਹ ਤਾਂ ਆਪਣੇ ਆ ਨਾ ਕਮਰੇ ਉਧਰਲੇ ਘਰ ਵਾਲੇ ਉਹ ਪਹਿਲਾਂ ਵਾਲੀ ਚਮਚੇ ਡੰਗਣ ਵਾਲੀ ਇਹ ਹਿਸਾਬ ਵਾਲਾ ਜੋ ਕਮਰਾ ਦਾ ਵੀ ਤੁਹਾਡਾ ਯਾਰ ਕਿਹੜਾ ਹਾਂ ਇਹ ਸਟੀਲ ਦੇ ਜਿਹੜੇ ਇਹ ਬਰਾਂਡਾ ਇਹ ਨਹੀਂ ਆਪਣਾ ਇਹ ਬਰਾਂਡਾ ਹੈਗਾ ਪਸ਼ੂਆਂ ਦਾ